ਦੱਸੋ ਹੁਣ ਟਰੈਕਟਰ ਉਹੀ ਟਰੈਕਟਰ ਹੈ ਇਹ बहुत प्यार दे रहे हो मेरे ब्लॉग्स नूं ते कमेंटा दे विच भी बहुत सोहणे सोहणे कमेंट करदे हो बहुत सोहणे सोहणे गल्लां करदे हो ते उहदे लई मेरा बहुत धन्नवाद मेरे वल्लों ते कोशिश करूंगा वीरे जिद्दां तुसीं प्राइस पुछदे हो ना अलग अलग चीज़ों का वो प्राइस भी दसूँगा जिहड़ी आपां हुण छतरी लई आ हुड यू पाइप तो बिना मेरे को 9500 की मिली है विद मंजी तो विद वो लप्पे जे तो जी यू पाइप ली आप 3500 की ली आई है सैकेंड हैंड ठीक है जी हुड जे तुसीं लैनी है मान लो भी मंजी भी नाल मिलेगी तो लप्पे भी नाल मिलेंगे एक 8500 की एक 9500 की है ठीक है क्वालिटी के हिसाब से तुसीं एडजस्ट कर लियो तो कुपकलां तो ली आ मैं अंगद मणकू वाले को चलो अपना तो हुण स्वराज की छतरी लाउणी है वीरे अज आपां ने ठीक है तो पहला तो मिस्त्री को जाके आना मैं तो इन्ने जिहड़ा घरे कम करने वाला वो नट वगैरह मैं खोल दूंगा जिहड़ी हॉलैंड तो आप मंजी लाउणी है वह ला लीए तो क्योंकि फिर आप मिस्त्री को टाइम ले लाँगे वो को जाके सीधा समान कसा लाँगे है ना यू पे ऐपे कसनी है बाकी तो आप कस देंगे चलो मैं मिस्त्री को जाके आना पहला फिर आप हॉलैंड तो यदि मंजी लाइए फिर आप अपने स्वराज पर कसीए ठीक है जी हाँ जी वीरियो मिस्त्री को मैं जाके आया सीगा वो टाइम हैगा भी इन्हें तू वह खोल ला है ना उपरला आप मंजी खोल लीए इन्ने आप स्वराज वास्ते ना आ खोल लीए क्योंकि काफ़ी टाइम तो इनू ही लग जाना क्योंकि तारा तूर सैटलमेंट करनी पैनी है तो फिर ये तो आप जी नवा सिस्टम है सारा वो ला देना ठीक आ देखो ये किन्ने हैवी ने आ देखो वीरियो आ किन्ने हैवी लगे हुए हैं आप बनया तो ना आ कुछ नहीं खोलना सिर्फ आ कावले खोलने ने आ कावले खोल के उधरों खोल के इदा ही बनया बनाए चक लेना तो आ खोल लेना ये तारा सारिया इधर आ जाएगियाँ फ्री होजू तारा तो ठीक है तो खोल लें फिर जब आप लावे ना आ तारा साफ करके लावे बाकी जोड़ा सिस्टम आप म्यूजिक सिस्टम पहला लवाना वीरियो जी आ मतलब यू आ ना ये अपन लंबी करनी पेगी लंबी करके फिर आ बरांडे अपना ट्रैक्टर नहीं बड़िया करना यह बहुत औखा होगा लंबी करके फिर म्यूजिक सिस्टम लावे मैं पूछा सीगा मिस्त्री तो कहिंदा वीरे पहला म्यूजिक सिस्टम लवा लै क्योंकि इत्थे ओवर लगनगे ठीक है जी ओवर लग के फिर जिहड़ी डाउन सीलिंग होनी है ना उहदी कटिंग सही आजूगी जे पहला डाउन सीलिंग कर ली फिर कहिंदा भी ओवर सही नहीं लगने भी कटिंग नहीं सही होनी चलो कढ़दे आं पाने चाबियां पहले नूं मैं लाउणा लो जी मित्रो आपां लगदे आं खोलणे नूं करत ढला स्कीम ला दी देख ऐ पा के ना जे चाबी छोटी रह जावे ऐ पा लो ਕਿੱਡਾ ਕਾਬਲਾ ਕਾਬਲੇ ਛੋਟੇ ਪਾਵਾਂਗੇ ਜਾਂ ਇਹਨੂੰ ਬੜਾ ਦਾਂਗੇ ਲਓ ਜੀ ਵੀਰੇ ਇੱਕ ਤਾਂ ਖੋਲਤਾ ਮੈਨੂੰ ਤਾਂ ਇਹਦੀ ਵੀ ਬਹੁਤ ਟਾਈਟ ਹੋਣਾ ਪਰ ਟਾਈਟ ਤਾਂ ਹੈਗਾ ਸੀਗਾ 13 ਜਣੀ ਇੱਕ ਵਾਰ ਖੁੱਲ ਗਿਆ ਚੱਲ ਫਿਰ ਤਾਂ ਹੋ ਜਾਂਦਾ ਆਹ ਕਾਬਲੇ ਪੈਣਗੇ ਉਹਦੇ ਵਿੱਚ ਜਿਹੜੀ ਆਪਾਂ ਯੂ ਪਾਈਪ ਲਾਉਣੀ ਹੈ ਨਾ ਆਹ ਕਾਬਲੇ ਪੈਣਗੇ ਮਿੱਤਰੋ ਐਡੇ ਐਡੇ ਕਾਬਲੇ ਆਪਾਂ ਨੂੰ 6 ਲਿਆਉਣੇ ਪੈਣੇ ਨੇ ਲਓ ਜੀ ਵੀਰੇ ਆਸਾਨੀ ਨਾਲ ਖੁੱਲ ਗਿਆ ਲਓ ਆਪਾਂ ਟਰੈਕਟਰ ਅੱਗੇ ਕਰ ਦਈਏ ਵੀਰੇ ਉੱਥੇ ਕਰਦੇ ਸਾਹਮਣੇ ਉਰੇ ਹਵਾ ਨਹੀਂ ਲੱਗਦੀ ਨਾਲੇ ਉੱਪਰ ਛੱਤ ਹੈ ਵੀ ਚੱਕਣੀ ਔਖੀ ਹੋ ਜਾਂਦੀ ਲਾਗੀ ਖਿਸਕਣ ਲੋ ਜੀ ਵੀਰੋ ਖੋਲਤਾ ਇਹ ਕਾਬਲੇ ਕੱਢਣ ਤੋਂ ਪਹਿਲਾਂ ਆਪਾਂ ਇਧਰਲੇ ਪਾਸੇ ਨੂੰ ਖੋਲ ਦਈਏ ਕਿਤੇ ਇਧਰ ਥੱਲੇ ਆ ਜਾਵੇ ਆ ਫੜਾਈ ਚੱਕੇ ਚਾਬੀ ਗਿਰ ਗਈ ਥੱਲੇ ਚੁਕਾ ਦੇਗਾ ਨਾਲ ਓਏ ਹੈਂ ਛਿੱਲ ਕੇ ਇੱਧਰ ਦੋਏ ਕਾਬਲੇ ਕੱਢ ਲਏ ਸੀਗੇ ਇੱਕ ਕਾਬਲਾ ਆਪਾਂ ਇਹਨੇ ਟੈਂਪਰੇਰੀ ਤੌਰ ਤੇ ਫਸਾ ਦਿੰਨੇ ਆ ਕਿਉਂਕਿ ਫਿਰ ਲਾਈਟ ਟੁੱਟ ਜੂ ਲਾਈਟ ਖੋਲਣੀ ਭੁੱਲ ਗਏ ਸੀਗੇ ਕਿਤੇ ਹੱਥ 'ਚ ਆ ਜਾਵੇ ਲਾਈਟ ਆ ਕੇ ਤੈਨੂੰ ਮਾੜੀ ਜੀ ਹੈਲਪ ਕਰਾਉਣੀ ਪਊ ਵੀਰੇ ਆਹ ਚੱਕਣਾ ਹੀ ਆ ਬਸ ਆਪਾਂ ਨੂੰ लो जी वीरियो नट तो आप खोलते तो हूँ इन बारी हैगी चकन की ठीक है बलबीर माड़ा जहा चका दे बस कला फिर तो चाबी छोटी चाहिए इन हाँ। आ दही चो कढ़ के चाबी हैगी है छोटिया ने हाँ। लो जी वीरियो हूँ चकनी जू आप लाइट खोलते हैं कला कला चक लाँगे नहीं है जे लाइट रखते फिर दो कट्ठे चकने पैने थी लाइट टुट जानी थी मैनू पता थी भी लाइट टुटूगी फिर लो जी वीरियो खोलती लाइट लाइट न आप थले धर दें ले इनू थले धर दे लाइट न ठीक है चल भी चक्की अड़ी तारा तो खोल अपना ही प्लस नहीं आए कर अर्थे तोड़ दे अपना की करनी है लमकन लग गया समान हॉलैंड का बेचारे का एदा भी लाइए फटाफट ये बिना सरना नहीं अपने छतरी भी ला दें जी बार लाइट आ हुड च नट पवा के लवावे आप लो जी वीर कड लगा मनराज फट वो लफड़ा दे बस लो बंदूक चलावा है क्या बंदूक ही नहीं
ਦੂਜੀ ਬੰਦੂਕ ਆ ਗਈ ਓਏ ਚੱਲ ਮਰਾ ਫੜ ਦੂਜੀ ਬੰਦੂਕ ਰੋਡਾ ਰੋਡਾ ਲੱਗਿਆ ਮੈਂ ਕਹਿਣਾ ਇੱਕ ਨੇ ਜ਼ਿਆਦਾ ਵਧੀਆ ਲੱਗਦਾ ਓਏ ਹੈ ਇਹਨਾਂ ਨਾਲੋਂ ਜ਼ਿਆਦਾ ਵਧੀਆ ਲੱਗਦਾ ਲੱਗੇ ਹੋਏ ਰੱਖ ਲਓ ਦੋ ਦਿਨ ਇੱਕ ਨੇ ਵਧੀਆ ਲੱਗਦਾ ਤਾਰਾਂ ਵਾਲੀਆਂ ਨੇ ਤਾਰਾਂ ਦਾ ਖੰਡਿਆਰ ਵਾਲਾ ਇਹਦਾ ਕਿੰਨਾ ਫਰਕ ਹੈ ਸਰਾਖ ਮਾਰਦੇ ਨੇ ਨਹੀਂ ਮੇਰੀ ਗੱਲ ਸੁਣੋ ਕਮਲੇ ਕਿਉਂ ਆ ਸਰਾਖ ਕਰਨੇ ਨੇ ਇਹਨਾਂ 'ਚ ਸਰਾਖ ਹੋਰ ਮਾਰ ਦਾਂਗੇ ਯੂ 'ਚ ਸਰਾਖ ਨਿਕਲ ਜੂ ਆ ਦੇ ਗੱਲ ਸੁਣੋ ਇੱਕ ਇੱਥੇ ਨਿਕਲ ਗਿਆ ਇੱਕ ਆਹ ਕੱਢ ਲਾਂਗੇ ਚੱਲ ਆਹ ਲੋੜ ਹੀ ਨਹੀਂ ਆ ਪਾ ਲਿਆ ਉਹਦੇ ਕਾਬਲਾ ਇਹ ਪਾਉਂਦੇ ਹੀ ਨਹੀਂ ਇਹਨੂੰ ਇਹ ਨਵੇਂ ਕਢਾ ਲਾਂਗੇ ਫਿਰ ਉਚਾਈ ਦਾ ਤਾਂ ਨੀ ਫਰਕ ਰਹੂ ਇੱਥੇ ਆਓ ਜੀ ਹਨਾ ਦੇਖੋ ਵੀਰੇ ਉਹ ਜਿਹੜਾ ਆਹ ਸਰਾਖ ਹੈ ਇਹ ਬਿਲਕੁਲ ਸਹੀ ਆਉਂਦਾ ਹੈ ਪਰ ਆਹ ਜਿਹੜੇ ਸਰਾਖ ਨੇ ਸਹੀ ਨਹੀਂ ਹੈਗੇ ਤੇ ਮੈਂ ਸੋਚਿਆ ਵੀ ਇਹਨਾਂ ਨੂੰ ਖਰਾਬ ਕਰਨ ਤੋਂ ਇਲਾਵਾ ਜਿਹੜੇ ਉੱਪਰਲੇ ਸਰਾਖ ਨੇ ਇਹਨਾਂ ਨੂੰ ਯੂ ਵਿੱਚ ਦੀ ਕਢਵਾ ਲਾਂਗੇ ਹਨਾ ਦਿਮਾਗ ਲੱਗ ਗਿਆ ਠੀਕ ਹੈ ਦਿਮਾਗ ਲੱਗ ਗਿਆ ਚੱਲ ਇਹਦਾ ਤਾਂ ਸੈੱਟ ਆ ਜੂਗਾ ਆਪਾਂ ਪਹਿਲਾਂ ਕੱਢ ਦਿੰਦਾ ਜੀ ਉਹ ਪਾਲ ਬਸ ਹੁਣ ਉਹ ਤੋਂ ਪਹਿਲਾਂ ਹੁਣ ਆਪਾਂ ਯੂ ਫਿੱਟ ਕਰਾ ਕੇ ਲੈ ਕੇ ਆਈਏ ਸਵਰਾਜ ਦੇ ਯੂ ਨੀ ਭਾਰੀ ਇਹਨੇ ਆਪ ਦੁੱਖਾਂ ਭਾਰੀ ਨੇ ਇਹ ਲੋਹਾ ਬਾਲਾ ਭਾਰੀ ਹੁੰਦਾ ਐ ਆ ਪੱਕੀ ਫਿੱਟ ਨੀ ਕਰਨੀ ਇਹ ਬਾਅਦ ਚੋਂ ਕਰਾਂਗੇ ਭਾਰ ਪਾਜਣਾ ਪਰਲੇ ਪਾਸੇ ਵਾਲਾ ਵੀਰੇ ਤਾਂ ਨਹੀਂ ਤੂੰ ਫੜ ਕੇ ਰੱਖ ਸਰਾਖ ਸਹੀ ਹੈਗੇ ਇਹ ਤਾਂ ਸਰਾਖ ਹੀ ਨੀ ਹੈਗੇ ਸਰਾਖ ਤਾਂ ਆਪਾਂ ਨੂੰ ਮਰਵਾਉਣੇ ਪੈਣਗੇ ਇਹ ਲਿਜਾ ਕੇ ਨਾਲ ਹਨਾ ਕਰਨੀ ਮੈਂ ਹੋਰ ਇੱਥੇ ਇੱਥੇ ਰੱਖ ਬਸ ਇੱਥੇ ਇੱਕ ਸਰਾਖ ਤਾਂ ਹੈਗਾ ਆਹ ਤੀ ਆਹ ਸਰਾਖ ਮਾਰਨੇ ਪੈਣਗੇ ਇੱਕ ਸਰਾਖ ਹੈਗਾ ਆਹੋ ਬਸ ਮੈਨੂੰ ਉਹ ਦੇਖੋ ਇੱਧਰ ਛਤਰੀ ਸਿੱਧੀ ਆ ਪੂਰੀ ਆ ਉਰੋਂ ਮੈਂਡ ਜਾ ਰਹਿਣਾ ਦੇਖਿਓ ਬੱਚੇ ਪਿੱਛੇ ਨੂੰ ਹੋ ਕੇ ਇੱਕ ਗਿਰ ਉਰੋਂ ਫਰਕ ਪਾਉਂਦਾਗਾ ਇਹ ਤਾਂ ਕੋਈ ਗੱਲ ਨਹੀਂ ਜੇ ਆਪਾਂ ਨਾਲੇ ਲਾ ਦਈਏ ਨਾ ਜਮੀ ਨਾਲ ਤਾਂ ਟੇਢੀ ਹੋ ਜੂ ਬਹੁਤ ਲਾਈ ਨਾਲ ਬਲਵੀਰ ਕਰਦੇ ਹੋ ਨੀਮਰ ਹੋਰ ਕਰਦੇ ਉਹ ਤਾਂ ਬਹੁਤ ਨੀਮ ਹੋ ਇਹ ਨਹੀਂ ਇਹ ਤਾਂ ਨੀਵੀਂ ਹੋ ਜੂ ਸਾਤਰੀ ਨੀਵੀਂ ਹੋ ਜੂ ਬਹੁਤ ਹਨਾ ਇਹ ਆਉਏ ਇੱਥੇ ਆ ਦੇਖ ਇੱਥੇ ਸਰਾਖ ਵੱਜ ਜੂ ਤੇ ਇਹਦੀ ਛਤਰੀ ਵੀ ਕਸਣ ਬਾਰੇ ਸੋਚੋ ਇੱਥੇ ਨਟ ਆਉਣਗੇ ਇਹਦੇ ਹਾਂ ਰੰਗ ਦੇਖ ਲਾ ਕਿਹੋ ਜਿਹਾ ਇਹਦਾ ਰੰਗ ਇਹ ਚੀਜ਼ਾਂ ਹੋਰ ਹੁੰਦੀਆਂ ਨੇ ਤਾਂ ਹੈਵੀ ਹੁੰਦਾ ਲੋਹਾ ਬਹੁਤ ਤਾਂ ਹੀ ਮਹਿੰਗਾ ਹੁੰਦਾ ਗੱਲ ਤਾਂ ਉਹਨਾਂ ਦੀ ਵੀ ਠੀਕ ਹੈ ਬਦੂਖਾਂ ਤਾਂ ਦੇਖ ਲਾ ਕਿਹੋ ਜਿਹੀਆਂ ਨੇ ਟਰੈਕਟਰ ਤੇ ਆਪਾਂ ਯੂ ਪੈਪ ਲਵਾਉਣੇ ਆ ਬਾਕੀ ਸਮਾਨ ਉੱਪਰਲਾ ਜਦੀ ਦੱਸ ਦਾਂਗੇ ਉਹ ਹੌਲੀ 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 ਮੁੰਡਿਆ ਮੁੰਡੇ ਤੇਜ਼ ਨੇ ਕਹਿੰਦੇ ਤੇਜ਼ ਚੱਲਦੇ ਨੇ ਯੂ ਪੈਪ ਤਾਂ ਨੀ ਸਿੱਟਿਆ ਏ ਲਿਫਟ ਥੱਲੇ ਸਿੱਟਦੇ ਲਿਫਟ ਐਂ ਕਰ ਗੇਅਰ ਚ ਖੜਾ ਦੇ ਪੁੱਤ ਚੱਲ ਠੀਕ ਆ ਜਾ ਫਿਰ ਆਓ ਚੱਕੀਏ ਚੱਕੋ ਦੋਨੇ ਜਾਣੇ ਆ ਜਾਓ ਉੱਤਰ ਜਾਣ ਦੇ ਪੁੱਤ ਉਹਨੂੰ ਪਹਿਲਾਂ ਉੱਤਰ ਜਾ ਵਜਨ ਹੋਊਗਾ ਯਾਰ ਚੱਲ ਆ ਜਾ ਧਰ ਦਿਓ ਉਰੇ ਧਰ ਦਿਓ ਬਸ ਬਸ ਦੂਰ ਨਾ ਲੈ ਕੇ ਜਾਓ ਧਰ ਦਿਓ ਧਰ ਦਿਓ ਅਕਲਾ ਹੁਣ ਐ ਨਾ ਕਹਦੇ ਵੀ ਫੇਰ ਆ ਜਿਓ ਨਹੀਂ ਐ ਨਹੀਂ ਕਹਿੰਦਾ ਆਏਗਾ ਮੈਨੂੰ ਤਾਂ ਜਦੀ ਕਹਿੰਦਾ ਫੇਰ ਆ ਜੀ ਯਾਰ ਤੂੰ ਸਾਨੂੰ ਤਿੰਨ ਕੱਦ ਕੇ ਫੇਰ ਆ ਪਹਿਲਾਂ ਵੀ ਇਹਦੀ ਵੀ ਨਾ ਇਹਦੀ ਜਾਨੀ ਫਿੱਟਦੀ ਆ ਇਹ ਜੇ ਇਹ ਪੈਰਾਂ ਚ ਕਸੀਏ ਤਾਂ ਜ਼ਿਆਦੇ ਵਧੀਆ ਹੁੰਦੀ ਆ ਵੀ ਪੈਰਾਂ ਚ ਕਸਦੀ ਆ ਮੈਨੂੰ ਲੱਗਦਾ ਟੂਲ ਵਿਚਾਲੇ ਆਉਂਦਾ ਵੀਰੇ ਉਹ ਇੱਕ ਬਾਸਲ ਕੱਢ ਦਾਂਗੇ ਪੁੱਤ ਉਹ ਦੋ ਬਾਸਲਾਂ ਪਾਈਆਂ ਹੋਈ ਨਾ ਹਾਂ ਇੱਕ ਬਾਸਲ ਕੱਢ ਦਾਂਗੇ ਪੱਤੀਆਂ ਪਤਲੀਆਂ ਨੇ ਠੀਕ ਹੈ ਆ ਜੂਗਾ ਚੱਲ ਉਹ ਤਾਂ ਕੱਸ ਦਾਂਗੇ ਠੀਕ ਹੈ ਫਿਰ ਵਿਚਾਲੇ ਇੱਕ ਇੱਕੇ ਸਰਾਖ ਵੱਜਣਾ ਕਹਿੰਦਾ ਉੱਥੇ ਇੱਕ ਸਰਾਖ ਵੱਜਣਾ ਟੂਲ ਮੂਹਰੇ ਕਰਨਾ ਪੈਣਾ ਮੈਨੂੰ ਲੱਗਦਾ ਟਰੈਕਟਰ ਦਾ ਨਜ਼ਾਰਾ ਬਣ ਕੇ ਆਉਂਦਾ ਜਿਹੜਾ ਦੇਖਿਆ ਸਟਾਰਟ ਹੁੰਦਾ ਹੁਣ ਬੈਕ ਲਾਈਏ ਵੀਰੇ ਚੱਲ ਠੀਕ ਹੈ ਚੱਲ ਬੈਕ ਲਾ ਦੇ ਪੁੱਤ ਫਿਰ ਉਤਰੋ ਏ ਸਿੰਪਲ ਪੈਪ ਕੱਟ ਕੇ ਮੋੜਿਆ ਹੋਇਆ ਉਹ ਸਪੈਸ਼ਲ ਸਲੈਂਸਰ ਮਟੀਰੀਅਲ ਹੁੰਦਾ
ਉਹ ਜਿਹੜਾ ਮਟੀਰੀਅਲ ਆ ਨਾ ਸਿੰਪਲ ਪਾਇਪ ਆ ਨਾ ਇਹ ਤਾਂ ਸਿੰਪਲ ਪਾਇਪ ਕੱਟ ਕੇ ਨਾ ਮੂੰਹ ਮੋੜਿਆ ਹੋਇਆ ਸਲੰਸਰ ਥੋੜੀ ਆ ਉਹ ਹੈਗਾ ਓਰੀਜਨਲ ਜਾਨੀ ਜਿਹੜਾ ਮਟੀਰੀਅਲ ਲੱਗਿਆ ਹੋਇਆ ਉਹ ਸਲੰਸਰ ਕੱਤਰੇ ਆਉਂਦਾ ਖੁੱਲ ਗਏ ਨਟ ਹਾਂ ਤਾਂ ਦੋ ਨਟ ਖੁੱਲ ਗਏ ਹਨਾ ਲਓ ਜੀ ਵੀਰੋ ਨਟਾਂ ਦੇ ਵਿੱਚ ਜਿਹੜੇ ਥੱਲੇ ਪੈਰ ਨੇ ਉੱਥੇ ਦੋ ਨਟ ਤੇ ਪੈਰਾਂ ਤੇ ਕਸਿਆ ਜਾਊਗਾ ਫਿਰ ਇੱਥੇ ਇੱਕ ਸਰਾਖ ਮਾਰ ਕੇ ਨਾ ਇੱਕ ਇੱਕ ਨਟ ਪਾ ਦੇਣਾ ਬਸ ਊਂ ਤਾਂ ਬਿਨਾਂ ਪੈਰਾਂ ਤੋਂ ਵੀ ਕਸਾਈ ਫਿਰਦੇ ਨੇ ਉਹ ਫਿਰ ਢਿੱਲ ਪੈਂਦੀ ਆ ਹਨਾ ਪਾਲ ਹਿੱਲਦੇ ਨੇ ਹਨਾ ਉਹ ਲਓ ਵੀ ਮਿੱਤਰ ਜੂ ਘਸ ਰਹੇ ਨੇ ਕੱਢੀ ਆਉਣਾ ਸੀਗਾ ਐ ਨੀ ਹਿੱਲਦੀ ਹੈਗੀ ਲਓ ਜੀ ਆ ਗਈ ਫਿੱਟ ਫੇਰ ਤਾਂ ਠੀਕ ਆ ਉਹ ਮੈਨੂੰ ਆਇਆ ਸੀ ਵੀ ਟੂਲ ਬਾਕਸ ਚ ਉਹ ਆਊਗਾ ਨਾ ਨਾ ਠੀਕ ਆ ਜੀ ਇੱਥੇ ਆ ਗਿਆ ਮੈਨੂੰ ਆਇਆ ਕਿ ਇੱਥੇ ਆਊ ਯਾਰ ਇਹ ਪੈਸੇ ਪਤਾ ਟਿੱਕਾ ਲੱਗਦਾ ਵਧੀਆ ਕੀਤਾ ਕੰਮ ਜਿਹੜੀ ਮਗਰਾਟਾ ਦੇ ਪੈਪ ਲਾਈ ਹੋਈ ਤੀ ਬਾਈ ਉਹਦਾ ਟਿੱਕਾ ਲੱਗਣਾ ਸੀਗਾ ਲਓ ਜੀ ਵੀਰੇ ਆਹ ਖੋਲ ਤਾਂ ਡੰਡਾ ਜਿਹਾ ਤੇ ਇਹਦੇ ਬਿਨ ਇਹ ਤੇ ਇਹਨੇ ਫਿਰ ਉਹਨੂੰ ਕੰਮ ਨਹੀਂ ਕਰਨ ਦੇਣਾ ਸੀਗਾ ਯੂ ਨੂੰ ਜੇ ਇੱਥੇ ਫਿਰ ਸਰਾਖ ਮਾਰ ਕੇ ਕਾਬਲੇ ਪਾਉਂਦੇ ਇਹਨੇ ਨੇ ਯੂ ਨੂੰ ਮਰਗਾਟਾਂ ਦੇ ਨਾਲ ਨਹੀਂ ਲੱਗਣ ਦੇਣਾ ਸੀ ਇਹ ਜ਼ਿਆਦਾ ਵੱਡਾ ਸੀ ਆਹ ਦੇਖੋ ਵੱਡਾ ਕੀਤਾ ਸੀ ਹੁਣ ਇਹ ਹੁਣੇ ਇਹ ਕਰਿਆ ਸੀਗਾ ਹੁਣੇ ਖੋਲਤਾ ਆਹ ਦੇਖ ਲੈ ਕਿਹੋ ਜਿਹੀ ਹੋਈ ਆ ਇਹ ਨਵੀਂ ਆਈ ਹੈਗੀ ਮਿੱਤਰੋ ਨਵੀਂ ਟੈਕਨੋਲੋਜੀ ਆ ਇਹ ਵਿੱਚੋਂ ਹੀ ਚੱਲੂਗੀ ਇਹ ਪਤਾ ਕੀ ਹੈ ਇਹ 'ਚ ਕੋਈ ਬੱਲਬ ਨਹੀਂ ਪੈਂਦਾ ਕੋਈ ਸ਼ੀਸ਼ਾ ਨਹੀਂ ਪੈਂਦਾ ਇਹ ਬਸ ਆਨਲਾਈਨ ਚੱਲਦੀ ਹੈ ਆਨਲਾਈਨ ਨੈੱਟ ਤੇ ਨਾ ਵਾਈਫਾਈ ਆਨ ਕਰੋ ਚਾਨਣਾ ਆ ਜਾਂਦਾ ਰੰਗ ਵੀ 10 12 ਕੱਢਦੀ ਹੈ ਇਹ ਜਿਹੜਾ ਮਰਜ਼ੀ ਰੰਗ ਲਓ ਜੀ ਵੀਰੇ ਯੂ ਪੈਪ ਲਾਤਾ ਤੇ ਨਟ ਕਸਨੇ ਰਹਿ ਗਏ ਬਸ ਨਟ ਕਸੇ ਜਾਣਗੇ ਇੱਥੇ ਪੈ ਜਾਣਗੇ ਕਾਬਲੇ ਦੇਖੋ ਜਿਹੜਾ ਤੁਹਾਨੂੰ ਗੈਪ ਦਿਖਦਾ ਨਾ ਗੈਪ ਇੱਥੋਂ ਸਰਾਖ ਮਾਰ ਕੇ ਜਦੋਂ ਨਟ ਕਸੇ ਜਾਣਗੇ ਸਾਰਾ ਗੈਪ ਪੂਰਾ ਹੋ ਜਾਊਗਾ ਤੇ ਪਹਿਲਾਂ ਤਾਂ ਇਹ ਸਲਾਹ ਸੀ ਵੀ ਜੇ ਪੈਰ ਨਾ ਸਹੀ ਆਏ ਨਾ ਵੀ ਇੱਥੋਂ ਪੈਰ ਵੱਢ ਕੇ ਵੀ ਇਹਦੇ ਨਾਲ ਮਰਗਾਟ ਨਾਲ ਕਸ ਦਾਂਗੇ ਪਰ ਪੈਰ ਸਹੀ ਆ ਗਏ ਕਿਉਂਕਿ ਆਪਾਂ ਸਵਰਾਜ ਦੀ ਉਹ ਕਹਿ ਕੇ ਲਈ ਸੀ ਯੂ ਜਿਹੜੇ ਸਰਾਖ ਮਾਰੇ ਹੋਏ ਨੇ ਬਿਲਕੁਲ ਮਰਗਾਟਾਂ ਦੇ ਪੈਰਾਂ ਦੇ ਹਿਸਾਬ ਨਾਲ ਨੇ ਤੇ ਪਹਿਲਾਂ ਐਂ ਸੀਗਾ ਵੀ ਟੂਲ ਨਾ ਲਾਉਣਾ ਪੈ ਜਾਵੇ ਪਰ ਟੂਲ ਤੋਂ ਬਹੁਤ ਦੂਰ ਰਹਿ ਗਿਆ ਐਂ ਸੀਗਾ ਵੀ ਜਿਹੜੀ ਯੂ ਆ ਇੱਥੇ ਆਊਗੀ ਪਤਾ ਨਹੀਂ ਉਹ ਮੈਂ ਪੁੱਠੀ ਕਸ ਲਈ ਸੀ ਤਾਂ ਕਰਕੇ ਤੇ ਸਹੀ ਆ ਗਈ ਯਾਨੀ ਪਿੱਛੇ ਹਟਵੀਂ ਆ ਗਈ ਇਹ ਆਪਾਂ ਨੂੰ ਫਾਇਦਾ ਹੋ ਗਿਆ ਉੱਚੀ ਵੀ ਬਹੁਤ ਹੈ ਅਤੇ ਜਿਹੜੇ ਹੁਣ ਲੱਪੇ ਜਣੇ ਆਪਾਂ ਉਹਦੇ ਸਰਾਖ ਮਾਰ ਕੇ ਨਾ ਇਹਨਾਂ ਨੂੰ ਕਸਾ ਲਾਂਗੇ ਅਤੇ ਯੂ ਪੈਪ ਦਾ ਤਾਂ ਕੰਮ ਹੋ ਗਿਆ ਆਪਣਾ ਲਓ ਜੀ ਵੀਰੇ ਇਕੱਲੇ ਕਾਬਲੇ ਪਾਉਣੇ ਰਹਿ ਗਏ ਮੈਂ ਕਾਬਲੇ ਲਿਆ ਕੇ ਨਵੇਂ ਪਾ ਦਿੰਦਾ ਅਤੇ ਉਸ ਤੋਂ ਬਾਅਦ ਜਿਹੜਾ ਆਪਣੀਆਂ ਜਿਹੜੀਆਂ ਬਦੁੱਖਾਂ ਜਿਹੀਆਂ ਲੱਗਣੀਆਂ ਨੇ ਉੱਪਰ ਉਹ ਕਸ ਲੈਂਦੇ ਹਾਂ ਆਪਾਂ ਲਿਆਉਣੇ ਹਾਂ ਉਰੇ ਸਰਾਖ ਮਾਰ ਕੇ ਨਵੇਂ ਉਹਨਾਂ ਨੂੰ ਕਸ ਦਿੰਦੇ ਹਾਂ ਅਤੇ ਉਦੋਂ ਬਾਅਦ ਛਤਰੀ ਆਪਾਂ ਘਰੀ ਕਸ ਲਾਂਗੇ ਅਤੇ ਅੱਜ ਇਹਦਾ ਛਤਰੀ ਦਾ ਕੰਮ ਫਾਈਨਲ ਹੋ ਜਾਣਾ ਕੰਪਲੀਟ ਚੱਲ ਲੈ ਜਾ ਮਨਰਾਜ ਫਿਰ ਤੂੰ ਠੀਕ ਹੈ ਬ੍ਰੇਕ ਫਸੇ ਨਹੀਂ ਹੋਏ ਹਾਂ ਹੈਂਡ ਬ੍ਰੇਕ ਲੱਗੇ ਹੋਏ ਸੀਗੇ ਚੱਲ ਮੈਂ ਸਕੂਟੀ ਲੈ ਕੇ ਆਉਣਾ ਫਿਰ ਇਹ ਲੈ ਕੇ ਜਾਂਦੇ ਨੇ ਟਰੈਕਟਰ ਉੱਧਰੋਂ ਨਾਲੇ ਮੈਂ ਕਾਬਲੇ ਫੜ ਲਿਆਊਂਗਾ ਲਓ ਜੀ ਵੀਰੇ ਉਹ ਯੂ ਦੇ ਨਟ ਤਾਂ ਆਪਾਂ ਪਾਤੇ ਐਨ ਸਹੀ ਆ ਗਏ ਕੋਈ ਸਰਾਖ ਨਹੀਂ ਮਾਰਨਾ ਪਿਆ ਜਿਹੜੇ ਸਰਾਖ ਬਣੇ ਹੋਏ ਸੀ ਉੱਪਰ ਉਹੀ ਫਿੱਟ ਆ ਗਏ ਕੁਦਰਤੀ ਉਹ ਹਨਾ ਅਤੇ ਵੱਧਵੇਂ ਨਟ ਨੇ ਜਿਹੜੇ ਉਹ ਆਪਾਂ ਗਰੈਂਡਰ ਨਾਲ ਵੱਢ ਦਾਂਗੇ ਆਪਣੇ ਕੋਲ ਗਰੈਂਡਰ ਨਾਲ ਵੱਢਣ ਦੀ ਵੀ ਲੋੜ ਨਹੀਂ ਇਹਨਾਂ ਨੂੰ ਆਪਾਂ ਡਬਲ ਕਰ ਦਾਂਗੇ ਜਿਹੜੇ ਆਹ ਨਟ ਨੇ ਅਤੇ ਡਬਲ ਕਰਨ 'ਚ ਫਾਇਦਾ ਹੈ ਕਿਉਂਕਿ ਖੁੱਲ੍ਹਦਾ ਨਹੀਂ ਹੈਗਾ ਚਿਕ ਨਟ ਹੋ ਜੂਗਾ ਫਿਰ ਹਨਾ ਅਤੇ ਆਹ ਲੈ ਕੇ ਜਾ ਰਹੇ ਹਾਂ ਜੀ ਬਦੁੱਖਾਂ ਹੁਣ ਉੱਪਰਲੀਆਂ ਅਤੇ ਇਹ ਆਪਾਂ ਉੱਪਰ ਕਸਾ ਕੇ ਛਤਰੀ ਫਿੱਟ ਕਰ ਦਈਏ ਇਹ ਫਿੱਟ ਹੋ ਗਏ ਛਤਰੀ ਮੈਂ ਘਰੀ ਧਰ ਦੇਣੀ ਆ ਉਹ ਤਾਂ ਚਾਰ ਨਟ ਨੇ ਚਾਰ ਨਟ ਆਪਾਂ ਜਦੀ ਕੱਸ ਦਾਂਗੇ ਠੀਕ ਆ ਜੀ ਅਤੇ ਇਹਨੂੰ ਕਸਾ ਲਿਆਉਣੇ ਆ ਕਿਉਂਕਿ ਸਰਾਖ ਮਾਰਨੇ ਪੈਣੇ ਨੇ ਨਹੀਂ ਤਾਂ ਆਪਾਂ ਹੀ ਕੱਸ ਦਿੰਦੇ ਹਨਾ ਕਿਉਂ ਅਤੇ ਚਲੋ ਵੀਰੇ ਲੈ ਕੇ ਚੱਲਦੇ ਹਾਂ ਮਿਸਤਰੀ ਦੇ ਆਹ ਜਿਹੜਾ ਬਚ ਗਿਆ ਸਮਾਨ ਆਹ ਦੇਖੋ ਇਹਦਾ ਕਿੰਨਾ ਫਰਕ ਹੈ ਇਹਦੇ ਰੰਗ ਦਾ ਇਹਦੇ ਲੋਹੇ ਦਾ ਚੀਜ਼ਾਂ ਦਾ ਬਹੁਤ ਫਰਕ ਹੁੰਦਾ ਯਾਨੀ ਬਹੁਤ ਹੈਵੀ ਨੇ ਆ ਤਾਂ ਚੱਕਣ ਨੂੰ ਵਾਲੀਆਂ ਹੈਵੀ ਨੇ ਲੈ ਖੋਲ੍ਹ ਗੇਟ ਫਿਰ ਚੱਲੀਏ ਦੇਖਿਓ ਸਟਾਰਟਿੰਗ ਦੇਖਿਓ ਇਹਦੀ ਹੁਣ ਇਹਦਾ ਬੈਟਰੀ ਦੀ ਘਾਟ ਆ ਹਾਲੇ ਥੋੜ੍ਹੀ ਜਿਹੀ ਬਾਹਲਾ ਫਰਕ ਪੈ ਗਿਆ ਜੀ ਬਾਹਲਾ ਸਵਰਾਜ ਦਾ ਚਲਾਉਣ ਦਾ ਨਜ਼ਾਰਾ ਆਉਂਦਾ ਹੁਣ ਤਾਂ ਇਹਦੇ ਇੱਕ ਸਟੇਅਰਿੰਗ ਦੀ ਅਤੇ ਸਲਾਂਸਰ ਦੀ ਘਾਟ ਹੈ ਜੈਕੀ ਉਹ ਚੱਲ ਕਰੇ ਲਓ ਜੀ ਵੀਰੇ ਆਪਾਂ ਲਿਆ ਟਰੈਕਟਰ ਲਿਆ ਕੇ ਉਰੇ ਖੜਾਤਾ ਅਤੇ ਆਹ ਲਿਆਉਂਦੀਆਂ ਜਿਹੜੀਆਂ ਬਦੁੱਖਾਂ ਹੀ ਨੇ ਉੱਪਰ ਬਾਕੀ ਸਿੱਧੀਆਂ ਰੱਖ ਕੇ ਅਤੇ ਉੱਤੇ ਉਚਾਈ ਰੱਖ ਕੇ ਨਾ ਛਤਰੀ ਦੇ ਹਿਸਾਬ ਨਾਲ ਜਿਹੜੀ ਫਿਟਿੰਗ ਦੇ ਹਿਸਾਬ ਨਾਲ ਆਹ ਚੀਜ਼ ਵੀ ਆਹ ਚੀਜ਼ ਸਹੀ ਆ ਜਾਵੇ ਅਤੇ ਇੱਥੇ ਲੱਗ ਕੇ ਨਾਲ ਇੱਥੇ ਰਬੜਨ ਲੱਗ ਜਾਣਗੀਆਂ ਅਤੇ ਐਂ ਆਜੂਗੀ ਥੋੜ੍ਹਾ ਜਿਹਾ ਫਰਕ ਰੱਖ ਕੇ ਫਿਰ ਆਪਾਂ ਉਹਦੇ ਹਿਸਾਬ ਨਾਲ ਆਪਾਂ ਸਰਾਖ ਮਰਵਾਵਾਂਗੇ ਠੀਕ ਹੈ ਹਾਂ ਲਵਾਤੀ ਫਿਰ ਐਂ ਘੋਲ ਨਹੀਂ ਕਰਦਾ ਹੁੰਦਾ ਮੈਂ ਫਿਰ ਛਤਰੀ ਲਿਆਂਦੀ ਬਸ ਯੂ ਪੈਪ ਲਿਆਂਦਾ ਹਾਂ ਜਿਹੜੀ ਘਰੇ ਆ ਉਹਦੀ ਹੋਲੈਂਡ ਦੀ ਛਤਰੀ ਹੈ ਉਹ ਲਾ ਦੇਣੀ ਆਹ ਵੀ ਹੋਲੈਂਡ ਦੇ ਪੈਪ ਨੇ ਆਹ ਹੋਲੈਂਡ ਦੇ ਨੇ ਉਹਦੇ ਨਵੇਂ ਲਾ ਦੇਣੇ ਨੇ ਲਓ ਜੀ ਵੀਰੇ ਉਹ ਦੋਨੇ ਚੀਜ਼ਾਂ ਮਤਲਬ ਕਸੇਂਗੇ ਜਿਹੜੀਆਂ ਗੰਨਾਂ ਹੀ ਨੇ ਨਾ ਮਤਲਬ ਜਿਹੜੀਆਂ ਮੰਜੀ ਹੈ ਸਪੋਰਟ ਹੈ ਜਿਹੜੀ ਉਹ ਕਸੀਗੀ ਇੱਕ ਤਾਂ ਕਸਿਆ ਗਿਆ ਇੱਕ ਇੱਕ ਕਾਬਲਾ ਪਾਇਆ ਹਾਲੇ ਦੂਜੇ ਇਹਦੇ ਵਿੱਚ ਦੋ ਦੋ ਕਾਬਲੇ ਹੀ ਪਾਉਣੇ ਨੇ ਕੁੱਲ ਚਾਰ ਪਾਉਣੇ ਨੇ ਕਿਉਂਕਿ 6 ਪਾਉਣ ਦੀ ਲੋੜ ਨਹੀਂ ਕਿਉਂਕਿ ਦੋ ਦੋ ਕਾਬਲਿਆਂ ਨਾਲੇ ਖੜ ਜਾਣਾ ਘੁੰਮਣੋਂ ਹਟ ਜਾਣਾ ਹੈ ਨਾ ਅਤੇ ਇਹਦੀ ਸੇਧ ਰੱਖ ਕੇ ਜਿਹੜੀ ਮਤਲਬ ਜਿੱਥੇ ਸੇਧ ਆਊਗੀ
ਉੱਥੇ ਆਪਾਂ ਮਤਲਬ ਇਹਨੂੰ ਉਹ ਪਾ ਦੇਣਾ, ਨਾ ਉੱਚਾ ਨਾ ਕਰ, ਉੱਚਾ ਨਹੀਂ ਸਹੀ ਰਹਿਣਾ, ਉਰੇ ਸਹੀ ਆ ਬਸ। सुराख मारे जा रहे ने ते सुराख कढ के बस एक एक कावला पाउणा आपां ने, छतरी लगदी हो जूए ते अपने 855 दे उत्ते आ कम तां निबड़ गया। हुण चलदे आपां घरे ते कसदे आ छतरी। हांजी वीरियो छतरी लाउणे हुण इहदे। हाए ओए तिलक दी बस टुटता नहीं गई। लो जी वीरियो चक तां लई, चकनी बहुत औखी उपर, बंदा बुलाई एक होर। लो जी वीरे उपर चढ़ के फिर चक्की जाऊ छतरी, भारी बहुत आ। एक होर भी गल है, भारी नालों तिलकदी आ हाथ चो, कोई मतलब ऐ नहीं है, फड़ी नहीं जाती, हैंडल करनी औखी आ थोड़ी जी। बस लो जी वीरियो दसो हूँ ट्रैक्टर उही ट्रैक्टर है, हाले तो तुम देखियो भी बनता अगे की है। वेट एंड वॉच करो, बलॉग हरेक देखियो ठीक है, ते सिरा ला देना ट्रैक्टर का। तुसी देखो भी आ छतरी कितनी सोहनी लग रही है इहदे ते, हॉलैंड वाली, क्योंकि सिंपल है ना छतरी, यह टूल टाल तो बिना ही आ। ते मूहरों लुक दिखा देना थोनू मैं, पंप की आवाज करा के ना मतलब सैट करा के इहचों आवाज बहुत सोहनी निकल लग गई, पहला आवाज नहीं बनती सी। एक दो कावले पा दा मैं ते बाकी आपां सैट कर दांगे, कोई गल नहीं सवेरे, क्योंकि दो कावले नाल छतरी खड़ जूगी ते जिहड़े दो कावले रहणगे आपां सवेरे पा दांगे। मैं थोनू बस एक दिखाउण दा मंतव सी भी आप छतरी कसती तो देखो कि सोहनी, तो कमेंट के दस्यो भी ट्रैक्टर अपना किदा का लगन लग गया ठीक है, भी बन गई गल कि नहीं, कमेंट करके दस्यो तो वलॉग में प्यार दौ, लाइक करो जरूर। तो हूँ एक दो कावले मैं पा दा, क्योंकि फिर एक ठीक नहीं रहनी ठीक है जी। क्रॉस कावला पा दें, एक कावला उरे एक कावला उत्थे, तो अपनी छतरी खड़ जूगी, फिर जेडे दो कावले ने आप कलू पा देंगे। डैडी चला के देख रहे हैं, डैडी ने ना मतलब पंप कराने तो बाद चला के नहीं देखा सी, मैं डैडी ने कहा मैं डैडी इन्ना फर्क पै गया बहुत ज़्यादा, तो चला के देखा हूँ। मेरे वाला हम ट्रैक्टर देखे रख लिया पहला सलाह दी बदला, पर हूँ पता लग जाए भी 855 तैयार हो लगे, मोटिवेशन हो लग गई थी। मैं बहुत प्यार ना करूँ पर पता दस दो डैडी कहता भी 37 नालों वध सबसक्राइबर लिया दो 855 दे ठीक है, तो फुल प्यार दो भीरे। हुण देखो डैडी कहता भी मैं फुल तैयार करवा दूँ 855 नूं, पर जे तुसी प्यार देंगे हो तुहानू पता ही आ है ना भी किन्ने ट्रैक्टर औखे तैयार हुंदे ने, खर्चा आउंदा है ना भीर, बन के वलॉग नूं प्यार दो। पर हुण भीरे सबसक्राइब जरूर कर दो चैनल नूं है ना, गल बना दो यार, हर एक बंदा सबसक्राइब करे ठीक है, ये मेरी रिक्वेस्ट है वीरियो, ता जो मैनू हौसला मिल सके फिर मैं ट्रैक्टर नू जचा दा। हुण सबसक्राइब करे बिना मुड़े होना ठीक है, सबसक्राइब जरूर करे। ब्लॉग अज दा आपां एंड करदे आ, रिक्वेस्ट है मेरी हर कोई लाइक कर दिओ वीरियो ठीक है, लाइक करना बहुत जरूरी आ। ते एक होर गल रिक्वेस्ट है, सबसक्राइब करे बिना ना जायो, जरूर करो हुणे कर लो ठीक है, कुछ भी नहीं बिगड़दा सबसक्राइब करन नाल, एक सेकंड लगता है, सबसक्राइब कर दो। जे तुसी करता सबसक्राइब तो थैंक्स फॉर सबसक्राइब। ब्लॉग करते हैं खत्म, कीप लविंग कीप सपोर्टिंग, थैंक्स फॉर वॉचिंग, बाय।